ਸ਼੍ਰੀਕਾਲ ਦੋਸਤੋ, ਤੁਸੀਂ ਮੈਨੂੰ ਦੇਖ ਰਹੇ ਹੋ ਹਰ ਵਾਰ ਦੀ ਤਰ੍ਹਾਂ ਰੋਇਲਿੰਗ ਫਰੇਮ ਇੰਟਰਟੇਨਮੈਂਟ 'ਤੇ। ਇਸ ਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਹੋਰ ਵੀ ਅੱਗੇ ਸੋਹਣੀ ਸੋਹਣੀਆਂ ਕਵਿਤਾਵਾਂ ਦੇਖ ਸਕੋ। ਤੁਹਾਡਾ ਬਹੁਤ ਪਿਆਰ ਮਿਲ ਰਿਹਾ ਮੈਨੂੰ ਕਮੈਂਟਾਂ ਵਿੱਚ, ਲਾਈਕ ਕਰ ਰਹੇ ਹੋ, ਸ਼ੇਅਰ ਕਰ ਰਹੇ ਹੋ। ਸੋ ਮੈਂ ਇਸ ਤਰ੍ਹਾਂ ਹੀ ਅੱਗੇ ਆਉਣ ਹੋਰ ਕਵਿਤਾ ਲੈ ਕੇ ਆਉਂਦਾ ਰਹਾਂਗਾ। ਸੋ ਅੱਜ ਦੀ ਇੱਕ ਹੋਰ ਕਵਿਤਾ ਹੈ, ਤੂੰ ਹੋਸ਼ ਕਰ। ਦੋਸਤੋ, ਹਰ ਇਨਸਾਨ ਟੁੱਟ ਕੇ ਬਿਖਰਿਆ ਹੋਇਆ ਹੈ, ਚੱਲਣ ਲਈ ਉਹਦੇ ਕਦਮਾਂ ਵਿੱਚ ਜਾਨ ਨਹੀਂ ਹੈਗੀ। ਸੋ ਇਹ ਕਵਿਤਾ ਉਸਨੂੰ ਹੌਸਲਾ ਰੱਖ ਕੇ ਅੱਗੇ ਤੁਰਨ ਲਈ ਪ੍ਰੇਰਦੀ ਹੈ। ਇਸਦੇ ਬੋਲ ਹਨ, ਤੂੰ ਹੋਸ਼ ਕਰ ਦਿਲਾ, ਤੂੰ ਰੋਸ ਨਾ ਕਰ, ਮੁਕਾਮ ਨਾ ਮਿਲਿਆ ਰਾਹੀ ਨੂੰ ਹੁਣ ਅਫਸੋਸ ਨਾ ਕਰ, ਕਰ ਅਹਿਸਾਨ ਰੂਹ 'ਤੇ ਬਹੁਤੇ ਦੋਸ਼ ਨਾ ਕਰ, ਸੁਚੇਤ ਕਦਮਾਂ ਨੂੰ ਚੱਲਣ ਦੇ ਚੇਤਨਾ ਮਦਹੋਸ਼ ਨਾ ਕਰ, ਤੂੰ ਹੋਸ਼ ਕਰ ਦਿਲਾ, ਤੂੰ ਰੋਸ ਨਾ ਕਰ, ਤੁਰਦਾ ਨਹੀਂ ਤਾਂ ਹਿਲਦਾ ਰਹਿ, ਤੁਰਦਾ ਨਹੀਂ ਤਾਂ ਹਿਲਦਾ ਰਹਿ, ਬੈਠੇ ਬੈਠੇ ਸੋਗ ਨਾ ਕਰ, ਹਾਰੇ ਇੱਕ ਦਿਨ ਜਿੱਤਣਗੇ, ਕਦਮਾਂ ਵਿੱਚ ਥੋੜ੍ਹਾ ਜੋਸ਼ ਤਾਂ ਭਰ, ਤੂੰ ਹੋਸ਼ ਕਰ ਦਿਲਾ, ਤੂੰ ਰੋਸ ਨਾ ਕਰ। ਸੋ ਦੋਸਤੋ, ਇਹ ਕਵਿਤਾ ਤੁਹਾਨੂੰ ਪ੍ਰੇਰਦੀ ਹੈ ਅੱਗੇ ਤੁਰਨ ਲਈ। ਹਰ ਹਾਲਾਤ ਵਿੱਚ ਉੱਠੋ, ਤੁਰੋ ਅਤੇ ਮੁਸ਼ਕਲਾਂ ਨਾਲ ਲੜ ਕੇ ਜਿੱਤ ਦੀ ਬਾਜ਼ੀ ਨੂੰ ਹਾਸਲ ਕਰੋ। ਦੋਸਤੋ, ਅੱਗੇ ਤੁਹਾਡੇ ਲਈ ਹੋਰ ਵੀ ਸੋਹਣੀਆਂ ਸੋਹਣੀਆਂ ਕਵਿਤਾਵਾਂ ਲੈ ਕੇ ਆਉਂਦਾ ਰਹਾਂਗੇ। ਤੁਸੀਂ ਆਪਣਾ ਪਿਆਰ ਇੱਦਾਂ ਹੀ ਦਿੰਦੇ ਰਹੋ, ਕਮੈਂਟ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਰੋਲਿੰਗ ਫਰੇਮ ਇੰਟਰਟੇਨਮੈਂਟ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।